ਇਹ ਪਤਾ ਹੀ ਗੱਲ ਇਹਨੇ ਮੈਂ ਤਾਂ ਸੰਡੇ ਹੈ ਗੱਲ ਵੀ ਕਰ ਜਾਣੀ ਹੈ ਨਮਕ ਖਾ ਨੂੰ ਬੜੀ ਸੱਟ ਪੂਰਾ ਪੂਰਾ ਮਾਰ ਯਾਰ ये जर्दा में डाल दिए हैं जर्दा लाल बता नाम लगना चाहिए बना रहे हैं जर्दा हां यही महंगे ही है केड़ा गड्डी को चाहिए या कदे जाना दवा दे ये तक नहीं करेंगे तो को तो करो खंगर रे ज्यादा नौ किलो जे गरम जे गिरी पा जाती है गिरी पानी है दूजा लिया छापर बस नालों ला अली अली मौला मुश्किल हाँ जी हाँ जी ਕੰਮ ਉਹਨੂੰ ਭਾਜ ਸਾਡੇ ਨਾਲ ਲਵਾਇਆ ਸੀ ਬਲਾਂਗੇ ਆਰਾਮ ਨਾਲ ਕੰਡਾ ਲਾਓ ਕੰਡਾ ਤੇ ਕੰਡਾ ਜਾਨ ਦੇ ਚੱਲ ਜੀ ਠੀਕ ਚਲੋ ਮੈਂ ਗਿਰੀ ਕੱਢ ਲਈ ਭਾਜੀ ਨੇ ਆਸਤਾ ਨਾਲ ਬੜੇ ਪਿਆਰ ਨਾਲ ਉਹ ਪੋਣਾ ਦੇ ਤਾਹਰ ਪਿੱਛੋਂ ਜਾਓ ਅਖਰੋ ਯਾ ਸੁਟਣ ਨਾ ਵਿੱਚ ਇੰਨੀ ਕੋਈ ਆ ਇੰਨੀ ਕਿ ਸੋਚ ਛੜੀਏ ਵਿੱਚ ਰੱਖ ਹਿੱਟ ਰੱਖ ਲੋ ਸਾਫ ਚਾਲਾਂ ਦੀ ਵੀਡੀਓ ਬਣਾ ਚਾਲਾਂ ਹੁਣ ਵੀਡੀਓ ਬਣੇਗੀ ਦੇਖੋ ਕਿਹੜਾ ਬੇਚਾਰੀ ਆ ਗਏ ਉਹ ਆਨੇ ਤੇ ਆ ਛਾਪਰ ਬੰਦ ਦੇ ਚੱਲ ਬੜੇ ਕਿੱਥੇ ਵਸਣਾ ਤੋ ਜਾ ਤਾਂ ਤੂੰ ਦਾਬੜਾ ਲਾ ਲਓ ਆਪਣਾ ਤੇ ਮੈਨੂੰ ਪਿਆ ਹੋ ਮੰਜੀ ਦੇ ਰੱਖ ਠੀਕ ਬੁਲਾ ਰਹਿਣ ਦੇ ਲੋ ਇਸਨੇ ਹਰ ਬਲਾ ਆਵਾਜ਼ ਮਾਰ ਕੇ ਛੱਪ ਲੈ ਜਾ ਕੇ ਸਬਜ਼ੀ ਨਾਲ ਥੋੜੇ ਮਾਤਾ ਸਾਰੇ ਛੱਪ ਇਹ ਥੋੜੇ ਨੂੰ ਕਿੰਨੇ ਕੁ ਭੰਨੇ ਨੂੰ ਉਹਨਾਂ ਦਾ ਹਿਸਾਬ ਨਾਲ